किसान अंदोलन फतेह होने तो बाद फगवाड़ा दे विच पंजाब दे विच जिथे विधानसभा चोणां नूं लैके सियासी संग्राम जो है वो इस वेले दिन ब दिन बढ़ रहा है। उत्थे नाल ही बीते दिनी अलग अलग किसान जथेबंदियां ने इलैक्शन लड़न दे ऐलान तो बाद एक तरह नाल चोन जो माहौल है आने वाले समय विच तिखा होण दी संभावना प्रबल नज़र आ रही है। साडे नाल भारतीय किसान यूनियन दुआबा दे प्रेजिडेंट ने मनजीत सिंह राय, हालांकि जिन्हां 21 संस्था जथेबंदियां ने इलैक्शन जो विधानसभा विच कुद्दन गियां उन्हां विच हालांकि इह जथेबंदी सीधे तौर ते तां नहीं इलैक्शन लड़ेगी पर वो भाईवाली है इस ऐलान दे नाल। मनजीत सिंह जी, पहलां तां इह दसो कि तुहाडी जो जथेबंदी आ डायरैक्टली नहीं आ रही, इनडायरैक्टली सपोर्ट कर रही? बिल्कुल, जिहड़ियां कल भाई जथेबंदियां ने अनाउंस कीता है असीं बाईआं दे विच आ और साडी जथेबंदी दा इक संविधान बणिया होया उहदे मुताबिक असीं इलैक्शन 'च नहीं कोई भी उतरूगा साडी जथेबंदी 'चों, पर असीं सपोर्टर हाँ, बिल्कुल सपोर्ट करांगे तकड़े होके। और साडी भावना है कि पंजाब नूं बचाउण वास्ते, पंजाब नूं एक चंगा मोड़ देण वास्ते, एक चंगे जिहड़े आ उह सत्ता दे विच लोक लिआउण वास्ते सानूं चोण दे विच उतरना चाहीदा है। लगदा कोई अलायंस की संभावना है? पहला आप नाल लग रहा सी कि आप दे नाल समझौता करनगे किसान जथेबंदियां, तुहानूं लगदा संभावना बची हले कि अलग किसान अपने तौर पर लड़नगे इलैक्शन? देखो, असीं मैं पहला कहा कि मैं सपोर्ट दे विच आ, साडे जिहड़े मेन आगू ने राज्यपाल साहब उन्हां ते छड्डी आ गल, उह फैसला लैणगे भई आपां सपोर्ट किसी की करनी जां नहीं करनी, अलायंस करना नहीं करना, वो आने वाले दिनों पता लग जाएगा। हाल की घड़ी तो 117 ते अनाउंस किया कि 117 दे 17 असीं लड़ांगे। कदों तक के जिहड़े मैंबरां दा जिहड़े विधानसभा विच टिकटां दी वंड जिहड़ी समझ रहे, क्योंकि तुसीं इनडायरैक्टली हो पर भाईवाल तो हो इस डिसीजन दे नाल, कदों तक ऐलान होएगा जिहड़ा इहदे लई? कोई नहीं, आने वाले 8-10 दिनों दे विच क्लीयर हो जाएगा कि अलायंस जाना नहीं जाना, जे सारियां ते लड़नी आ ते उह किहड़े कैंडीडेट होणगे वो सारा कुछ आने वाले 10 दिनों के, क्योंकि असी नवे मैदान च उतरे हैं और अजे चोण मनोरथ पत्र भी तैयार करना है, वो सारा कुछ तैयार करके तो फिर आने वाले दिनों के दस दिता जाएगा। जिहड़ा बेसिकली इलैक्शन होंगे अलग अलग वर्गों का सैगमेंट देखा जाता है, थोड़ा जिहड़ा खास तौर पर जथेबंधी जुड़िया नरोल किसानी संबंधित जिहड़ा हैगा, बट पंजाब के बहुत सारे होर मेजर इशू भी है तो मनोरथ पत्र तो बाद च आएगा, पर हले थोड़े बहुते चाकूट आ रहे हैं किहड़े-किहड़े हो सकते हैं किसानी जिहड़े मुद्दों तो अलावा इन्हां चोणां विच होर किहड़े मुद्दे हो सकते थोड़े वल्लों? देखो, केवल इहनूं किसानी नाल नहीं जोड़िया जा सकता, किसानां ने समुचे भारत की लड़ाई लड़ी, हर वर्ग की लड़ाई लड़ी, जिहड़े तीनों कानून सन उहदे विच जिहड़ा तीसरा कानून सी जरूरी वस्तां सोध बिल जिहड़ा लिआंदा सी उन्होंने, वह हर वर्ग नूं अफैक्ट करदा सी, हर वर्ग की लड़ाई लड़ी है, हर वर्ग ने उहदे विच सपोर्ट कीती है, उहदे विच चाहे दुकानदार होण, चाहे आड़तीए वीर होण, चाहे मजदूर भरा होण, चाहे कारपेंटर वीर होण, कोई भी होवे, हर एक ने, चाहे वह वकील भाईचारा होवे, चाहे सिंगर भाईचारा होवे, हर एक ने इस अंदोलन सपोर्ट की है। असी उहदे मद्देनज़र ही यह जिहड़ा नाम भी इसे करके विचारिया सी कि असी सारिआं नूं कला विच किवें लै सकदे हां, क्योंकि सारिआं ने इस अंदोलन सपोर्ट की है, सारे समझते हैं, अच्छ पूरा पंजाब समझदा कि पंजाब नूं अगर बचाउणा है, जे पंजाब दी नौजवानी नूं बाहर जाण तों बचाउणा है, पंजाब नूं उही रंगला पंजाब रखना है, तो फिर आपां नूं सहिरद हो के सोचना पएगा। सो उह सहिरद होण वास्ते इह बिल्कुल असी जिहड़ा संयुक्त समाज मोर्चे दे नाम दिता गया, इसे करके दिता गया कि इहदे विच समाज सारा ही आ गया, संयुक्त सारा समाज हो गया। नरेंद्र तोमर होणा दा 2 दिन पहला बयान, उह कहिंदे पिछे हट गया इस मुद्दे ते, पर भविख च देखांगे, मतलब हले वी उह उहनां दी तार उत्थे जुड़ी होई है। मैं कहा जी, वह कल नूं देखण, असीं परसों नूं उहनां दे फिर जाके बह जांगे सामने, ते असीं तां चैलेंज करदे उहनां नूं, ਕਿਹੜੀ ਗੱਲ ਹੈ ਜੀ, ਹਜੇ ਤੱਕ ਉਹਨਾਂ ਨੂੰ ਨਤੀਜਾ ਲੱਭਾ ਨਹੀਂ, ਹੋਰ ਦੇਖ ਲੈਣ, ਆ ਕਾਹਦੇ ਕਾਲੇ ਪੈ ਗਏ, ਰੁਕ ਲੈਂਦੇ ਜਰਾ, ਯੂਪੀ 'ਚ ਵੀ ਇਹਨਾਂ ਦਾ ਝੱਗਾ ਚੱਕ ਹੋ ਜਾਂਦਾ ਜਰਾ, ਸਾਰਾ ਕੁਛ ਹੀ ਪਤਾ ਲੱਗ ਜੂ ਇਹ ਨਰਿੰਦਰ ਤੋਮਰੇ, ਕਿਉਂਕਿ ਬੀਜੇਪੀ ਵਾਲੇ ਸ਼ੁਰੂ ਤੋਂ ਸ਼ਰਾਰਤੀ ਲੋਕ ਨੇ, ਇਹਨਾਂ ਨੂੰ ਸ਼ਰਾਰਤ ਤੋਂ ਸਿਵਾਏ ਕੁਝ ਨਹੀਂ ਆਉਂਦਾ, ਸੋ ਇਹ ਬੜੇ ਮਨਸ਼ਾ ਦੇ ਕਾਲੇ ਨੇ, ਸੋ ਇਹ ਕੋਈ ਗੱਲ ਨਹੀਂ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੱਸ ਦਿਆਂਗੇ। ਜੇ ਮੈਂ ਚੈਲੰਜ ਕਰਦਾ ਇੱਥੇ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਜਿਹੜਾ ਤੁਸੀਂ ਪਰਸੋਂ ਨੂੰ ਲਿਆਉਣੇ ਕੱਲ੍ਹ ਨੂੰ ਲਿਆਓ, ਅਤੇ ਤੁਹਾਨੂੰ ਪਰਸੋਂ ਨੂੰ ਹੀ ਦੱਸ ਦਿਆਂਗੇ, ਇਹ ਮਤ ਸਮਝੋ ਕਿ ਇਹ 22 ਜਥੇਬੰਦੀਆਂ ਨੇ ਇੱਧਰ ਅਨਾਊਂਸ ਕਰ ਦਿੱਤਾ ਚੋਣ ਦੰਗਲ 'ਚ ਜਾਣ ਲਈ, ਇੱਥੇ ਤਾਂ 22 ਬੰਦੇ ਰਹਿਣਗੇ ਸਾਡੇ, ਅਤੇ ਪੂਰਾ ਪੰਜਾਬ ਭੇਜਾ ਹੋਵੇ। ਮਨਜੀਤ ਜੀ, 3 ਜਥੇਬੰਦੀਆਂ ਹੋਰ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਰਲਣਗੀਆਂ, ਉਹ ਕਿਹੜੀਆਂ ਹੋ ਸਕਦੀਆਂ ਜਿਹੜੀਆਂ? ਦੱਸ ਦਿਆਂਗੇ ਆਉਣ ਵਾਲੇ ਸਮੇਂ 'ਚ, ਇੱਦਾਂ ਤੁਸੀਂ ਡੱਲੇਵਾਲ ਅਤੇ ਡਾਕਟਰ ਦਰਸ਼ਨਪਾਲ ਉਹਨਾਂ ਦਾ ਬਿਆਨ ਇੱਕ ਬਹੁਤ ਜ਼ਬਰਦਸਤ, ਉਹ ਕਹਿੰਦੇ ਕਿ ਇਹਦੇ ਨਾਲ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਇਹਦੇ ਜੋ ਇਲੈਕਸ਼ਨਾਂ ਦਾ ਡਿਸੀਜਨ ਆ 21 ਜਥੇਬੰਦੀ ਨਾਲ, ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਅਨੁਸ਼ਾਸਨੀ ਕਾਰਵਾਈ ਵੀ ਕਰ ਸਕਦੇ ਹਾਂ। ਨਹੀਂ, ਉਹ ਸੱਚ ਕਹਿੰਦੇ ਨੇ, ਬਿਲਕੁਲ ਸਹੀ ਹੈ, ਜਿਹੜਾ SKM ਹੈ ਸੰਯੁਕਤ ਕਿਸਾਨ ਮੋਰਚਾ, ਉਹ ਨੋਨ ਪੋਲੀਟੀਕਲ ਹੈ, ਉਹ ਪੋਲੀਟੀਕਲ ਲਾਈਨ ਨਹੀਂ ਹੈਗੀ, ਉਹ ਨੋਨ ਪੋਲੀਟੀਕਲ ਹੈ,
ਇਹ ਪੋਲੀਟੀਕਲ ਲਾਈਨ ਹੈ ਜਿਹੜਾ ਸੰਯੁਕਤ ਸਮਾਜ ਮੋਰਚਾ ਸ਼ੋ ਹਟ ਕੇ ਹੈ ਬਿਲਕੁਲ ਉਹਨਾਂ ਨੇ ਰਾਈਟ ਕਿਹਾ ਉਹਨਾਂ ਨੇ ਕੋਈ ਮਾੜਾ ਨਹੀਂ ਕਿਹਾ ਮੈਂ ਇਹ ਜ਼ਰੂਰ ਹੈ ਅਸੀਂ ਉਹਨਾਂ ਨੂੰ ਅਪੀਲ ਜ਼ਰੂਰ ਕਰਦੇ ਹਾਂ ਵਾਰ ਵਾਰ ਕਿ ਤੁਸੀਂ ਕਿਰਪਾ ਕਰਕੇ ਆਪਾਂ ਵੋਟਾਂ ਤਾਂ ਕਿਸੇ ਨੂੰ ਪਾਉਣੀਆਂ ਹੀ ਆ ਫਿਰ ਆਪਣਿਆਂ ਭਰਾਵਾਂ ਨੂੰ ਪਾਓ ਜਦੋਂ ਲੇਬਰ ਲੱਗ ਜਾਏਗਾ ਮੰਨ ਲਓ ਕਿਸਾਨਾਂ ਦੇ ਹੋਰ ਵੀ ਸੰਘਰਸ਼ ਹੋਣੇ ਬਹੁਤ ਸਾਰੇ ਉਸ ਵੇਲੇ ਜਦੋਂ ਇਲੈਕਸ਼ਨਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਕੁੱਦਣਗੀਆਂ ਇੱਕ ਪੋਲੀਟੀਕਲ ਪਾਰਟੀ ਦਾ ਲੇਬਰ ਤਾਂ ਹੋਊਗਾ ਕਿਉਂਕਿ ਪੋਲੀਟੀਕਲ ਪਾਰਟੀ ਵੱਲੋਂ ਤੁਸੀਂ ਲੜਨਾ ਬਣਾ ਕੇ ਅਤੇ ਉਦੋਂ ਫਿਰ ਮੁਸ਼ਕਲ ਨਹੀਂ ਆਏਗੀ ਜਦੋਂ ਲੋਕ ਕਹਿਣਗੇ ਨਹੀਂ ਜੀ ਇਹ ਤਾਂ ਪੋਲੀਟੀਕਲ ਪਾਰਟੀਆਂ ਤੁਸੀਂ ਇੱਥੇ ਨੁਮਾਇੰਦੇ ਕਿੱਦਾਂ ਬਣ ਸਕਦੇ ਕਿਸਾਨਾਂ ਰਾਜਨੀਤੀ ਕਿਹਨੂੰ ਕਹਿੰਦੇ ਰਾਜਨੀਤਿਕ ਸ਼ਬਦ ਕੀ ਹੈ ਪੋਲੀਟੀਕਲ ਸ਼ਬਦ ਦਾ ਭਾਵ ਕੀ ਹੈ ਰਾਜਨੀਤੀ ਉਹਨੂੰ ਕਹਿੰਦੇ ਹੈ ਇੱਕ ਵੱਡਾ ਗਰੁੱਪ ਹੁੰਦਾ ਉਹਦੀ ਇੱਕ ਪਾਲਿਸੀ ਤੈਅ ਹੁੰਦੀ ਪਾਲਿਸੀ ਦੇ ਤਹਿਤ ਉਹ ਲੜਦਾ ਹੈ ਇਹੀ ਰਾਜਨੀਤੀ ਹੈ ਅਤੇ ਫਿਰ ਭਾਈ ਜਿਹੜੀ ਰਾਜਨੀਤੀ ਨੂੰ ਆਪਾਂ ਐਂ ਭੈੜਾ ਕਿਉਂ ਕਰ ਦਿੱਤਾ ਭੈੜਾ ਕੀਤਾ ਭੈੜੇ ਲੋਕਾਂ ਨੇ ਜਿਹੜੇ ਭੈੜੇ ਲੋਕ ਵਿੱਚ ਆ ਗਏ ਮਾੜੇ ਲੋਕ ਆ ਗਏ ਮਾੜੇ ਬੰਦੇ ਆ ਗਏ ਜਿਹੜੇ ਰਾਜਨੀਤੀ ਨੂੰ ਕੈਪਚਰ ਕਰ ਗਏ ਉਹਨਾਂ ਲੋਕਾਂ ਨੇ ਰਾਜਨੀਤੀ ਨੂੰ ਗੰਦਾ ਕੀਤਾ ਹੋਇਆ ਉਸ ਗੰਦ ਨੂੰ ਸਾਫ਼ ਕਰਨ ਵਾਸਤੇ ਤਾਂ ਇਹ ਮੋਰਚਾ ਬਣਿਆ ਬਹੁਤ ਸਾਰੀਆਂ ਮੀਟਿੰਗਸ ਕੇਂਦਰ ਸਰਕਾਰ ਨਾਲ ਵੀ ਹੋਈਆਂ ਬਹੁਤ ਸਾਰੀ ਢਿੱਲ ਮਿੱਠ ਵੀ ਕੀਤੀ ਵਿੱਚ ਖਿਆਲ ਆਉਂਦਾ ਨਹੀਂ ਸੀ ਕਿ ਜਦ ਤੱਕ ਤੁਸੀਂ ਪੋਲੀਟੀਕਲ ਲਾਈਨ ਦੇ ਵਿੱਚ ਇੱਕ ਐਕਸ਼ਨ ਦੇ ਵਿੱਚ ਜਦ ਤੱਕ ਨਹੀਂ ਆਉਂਦਾ ਕਿਸਾਨ ਤਦ ਤੱਕ ਉਹਦੇ ਮੁੱਦੇ ਹੱਲ ਨਹੀਂ ਹੋ ਸਕਦੇ ਭਾਵੇਂ ਉਹ ਪਾਰਲੀਮੈਂਟ ਆ ਭਾਵੇਂ ਉਹ ਵਿਧਾਨ ਸਭਾ ਆ ਅਲੱਗ ਅਲੱਗ ਸੂਬਿਆਂ ਦੀਆਂ ਤੁਹਾਨੂੰ ਲੱਗਦਾ ਇਹਦੀ ਲੋੜ ਹੈ ਇਸ ਵੇਲੇ ਪੂਰੇ ਭਾਰਤ ਦੇ ਫਾਰਮੈਟ ਨਾਲ ਜੇ ਦੇਖਿਆ ਜਾਵੇ ਨਹੀਂ ਅਸੀਂ ਇਹ ਦੇਖੋ ਇਹ ਤਾਂ ਸਮਝਦੇ ਹਾਂ ਕਿ ਜਿੱਥੇ ਕਾਨੂੰਨ ਬਣਦੇ ਆ ਉਹ ਜਿਹੜੀ ਕਲਮ ਹੈ ਉਹ ਵੀ ਸਾਡੇ ਹੱਥ 'ਚ ਹੋਣੀ ਚਾਹੀਦੀ ਹਰ ਆਦਮੀ ਦੇ ਹੱਥ 'ਚ ਹੋਣੀ ਚਾਹੀਦੀ ਆ ਜਿੱਥੇ ਹਰ ਵਰਗ ਨੂੰ ਪੀੜਿਤ ਕਰਨ ਲਈ ਇਹ ਕਾਨੂੰਨ ਬਣਾਉਂਦੇ ਨੇ ਪੀੜਿਤ ਕਰਨ ਲਈ ਮੈਂ ਸਪੈਸ਼ਲ ਕਹਿ ਰਿਹਾ ਜਿੰਨੇ ਨਹੀਂ ਕਾਨੂੰਨ ਹੁਣ ਤੱਕ ਬਣਾਏ ਨੇ ਪੀੜਿਤ ਕਰਨ ਲਈ ਬਣਾਏ ਨੇ ਉਹਦੇ ਵਿੱਚ ਚਾਹੇ GST ਹੋਵੇ ਚਾਹੇ ਨੋਟਬੰਦੀ ਹੋਵੇ ਚਾਹੇ ਕਾਲੇ ਕਾਨੂੰਨ ਲਿਆਂਦੇ ਚਾਹੇ 3 ਤਲਾਕ ਲਿਆਂਦਾ ਚਾਹੇ ਕੁਛ ਵੀ ਲਿਆਂਦਾ ਘੱਟ ਗਿਣਤੀਆਂ 'ਤੇ ਜ਼ਬਰ ਕੀਤਾ BJP ਦਾ ਇਹ ਕੰਮ ਰਿਹਾ ਸੋ ਮੈਂ ਇਹ ਗੱਲ ਕਹਾਂਗਾ ਜੇ ਇਸ ਲੋਕ ਸਭਾ ਦੇ ਵਿੱਚ ਬੈਠ ਕੇ ਇਹ ਕਲਮ ਘਾੜੇ ਇਹਨਾਂ ਦੇ ਕਾਨੂੰਨ ਘੜਦੇ ਨੇ ਅਤੇ ਕਿਉਂ ਉੱਥੇ ਸਾਡੇ ਲੋਕ ਨਾ ਹੋਣ ਉੱਥੇ ਸਾਡੇ ਲੋਕ ਬੈਠਣ ਪਰ ਇਹ ਜ਼ਰੂਰ ਸੀ ਕਿ ਜਿੰਨਾ ਚਿਰ ਅੰਦੋਲਨ ਚੱਲਦਾ ਸੀ ਅਸੀਂ ਇਹ ਸਮਝਦੇ ਸੀ ਜਿਹੜਾ ਤੁਹਾਡਾ ਸਵਾਲ ਸੀ ਅਸੀਂ ਇਹ ਸਮਝਦੇ ਸੀ ਕਿ ਭਾਈ ਅੰਦੋਲਨ ਦੀ ਜਿੱਤ ਜ਼ਰੂਰੀ ਹੈ ਜਿਸ ਦਿਨ ਅੰਦੋਲਨ ਜਿੱਤਾਂਗੇ ਫਿਰ ਪੰਜਾਬ ਬਾਰੇ ਵਿਚਾਰਾਂਗੇ ਫਿਰ ਮੁੜ ਕੇ ਜਾ ਕੇ ਜਿੱਥੇ ਕਲਮ ਘਾੜੇ ਇਹਨਾਂ ਦੇ ਵਹਿੰਦੇ ਨੇ ਕਾਨੂੰਨ ਘੜਨੇ ਵਾਸਤੇ ਉੱਥੇ ਵੀ ਬੜਾਂਗੇ 2 ਦਿਨ ਤੋਂ ਕਿਆਫੇ ਲੱਗਣੇ ਸ਼ੁਰੂ ਹੋ ਗਿਆ ਵੀ ਜੇ ਕਿਸਾਨ ਜਥੇਬੰਦੀਆਂ ਲੜੂਗੀਆਂ ਤਾਂ ਇਸ ਪਾਰਟੀ ਨੂੰ ਨੁਕਸਾਨ ਹੋਊਗਾ ਇਹਨੂੰ ਨਫਾ ਹੋ ਸਕਦਾ ਮੇਰਾ ਸਵਾਲ ਇਹ ਸੀ ਵੀ ਤੁਹਾਡਾ ਮੁੱਖ ਮੁਕਾਬਲਾ ਵਿਧਾਨ ਸਭਾ ਚੋਣਾਂ ਵਿੱਚ ਕਿਹਦੇ ਨਾਲ ਸਾਡਾ ਸਾਰਿਆਂ ਨਾਲ ਹੀ ਹੈ ਜਿਹੜੇ ਮੁੱਖ ਮੁਕਾਬਲਾ ਜਿਹੜਾ ਮੁੱਖ ਦਾ ਮਤਲਬ ਸਾਹਮਣੇ ਸਾਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ ਨਾਲ ਤੁਹਾਡਾ ਮੁੱਖ ਮੁਕਾਬਲਾ ਹੋਊਗਾ ਉਹ ਪੰਜਾਬੀ 'ਚ ਕਹਿੰਦੇ ਨਾ ਦੁਸ਼ਮਣ ਨੂੰ ਕਦੇ ਕਮਜ਼ੋਰ ਨਾ ਸਮਝੋ ਸਾਰੇ ਹੀ ਭਾਈ ਤਕੜੇ ਆ ਅਸੀਂ ਸਾਰਿਆਂ ਤਕੜਿਆਂ ਨਾਲ ਲੜਨਾ ਬੜੇ ਬੜੇ ਮਗਰਮੱਛਾਂ ਨਾਲ ਲੜਨਾ ਅਤੇ ਇਸ ਕਰਕੇ ਅਸੀਂ ਆਪਣੇ ਆਪ ਨੂੰ ਇਹ ਕਹਾਂਗੇ ਵੀ ਅਸੀਂ ਤਾਂ ਹਰੇਕ ਨਾਲ ਲੜਨ ਨੂੰ ਤਿਆਰ ਹਾਂ ਜੇ ਮਨੋਬਲ ਇੱਦਾਂ ਦਾ ਬਣਾ ਕੇ ਤੁਰੇ ਹਾਂ ਪਹਿਲਾਂ ਵੱਡਾ ਮਗਰਮੱਛ ਘਟਾ ਕੇ ਆਏ ਹਾਂ ਨਰਿੰਦਰ ਮੋਦੀ ਅਤੇ ਹੁਣ ਆ ਜਿਹੜੇ ਥੋੜ੍ਹੇ ਥੋੜ੍ਹੇ ਉਹਦੇ ਬੱਚੇ ਇੱਥੇ ਇਹ ਵੀ ਢਾਉਣੇ ਆ ਇਹ ਪੱਧਰ ਕਰਨਾ ਹੁਣ ਕਾਂਗਰਸ ਸਰਕਾਰ ਨੇ ਲੀਡਰਸ਼ਿਪ ਵੀ ਬਦਲਤੀ ਆਪਣੀ ਚੰਨੀ ਦੀ ਆ ਗਿਆ ਪਹਿਲਾਂ ਕੈਪਟਨ ਸੀਗੇ ਕਾਂਗਰਸ ਦੀ ਜਿਹੜੀ 5 ਸਾਲ ਦੀ ਕਾਰਜਕਾਰੀ ਕੀ ਕਹਿਣਾ ਚਾਹੋਗੇ ਉਹਦੇ ਤੇ ਦੇਖੋ ਇਹ ਤਾਂ ਅਸੀਂ ਉਹਨਾਂ ਨੂੰ ਮੀਟਿੰਗ 'ਚ ਕਿਹਾ ਸੀ ਵੀ ਭਾਈ ਉਹ ਜਦੋਂ ਕਰਜ਼ਾ ਮੁਕਤੀ 'ਤੇ ਗੱਲ ਕੀਤੀ ਉਹ ਕਹਿੰਦੇ ਸਾਨੂੰ ਤੁਸੀਂ ਦੱਸੋ ਅਸੀਂ ਕਿਹਾ ਤੁਸੀਂ ਚੋਣ ਮਨੋਰਥ ਪੱਤਰ 'ਚ ਲਿਖਿਆ ਸਾਰਾ ਕੁਛ ਭਾਈ ਪੜ੍ਹ ਲਓ ਕਿਸੇ ਤੋਂ ਪੜ੍ਹਾ ਲਓ ਅਤੇ ਇਹ ਲੋਕ ਜਿਹੜੇ ਆ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਝੂਠ ਬੋਲਦੇ ਨੇ ਇਹ ਤਾਂ ਇੱਕ ਨੂੰ ਉਠਾਲ ਦਿਓ ਦੂਜੇ ਨੂੰ ਬਿਠਾਲ ਦਿਓ ਭਾਈ ਪਾਰਟੀ ਤਾਂ ਉਹੀ ਹੈ ਚੋਣ ਮਨੋਰਥ ਪੱਤਰ ਤਾਂ ਉਹੀ ਹੈ ਏਜੰਡੇ ਤਾਂ ਤੁਹਾਡੇ ਉਹੀ ਨੇ ਅਤੇ ਫਿਰ ਬੰਦਾ ਬਦਲ ਕੇ ਉੱਥੇ ਬੰਤਾ ਸੂ ਦੀ ਜਗ੍ਹਾ ਸੰਤਾ ਸੂ ਬਿਠਾ ਦਿਓ ਉਹਦਾ ਕੀ ਫਰਕ ਪੈਂਦਾ ਇਸ ਕਰਕੇ ਭਾਈ ਉਹ ਤਾਂ ਜਿਹੜੇ ਆ ਇਹ ਪੂਰੀ ਦੀ ਪੂਰੀ ਜਿਹੜੀ ਕਾਂਗਰਸ ਹੈ ਇਹਨੇ ਗੁੰਮਰਾਹ ਕੀਤਾ ਲੋਕਾਂ ਨੂੰ ਹੱਥ 'ਚ ਗੁਟਕਾ ਸਾਹਿਬ ਫੜ ਕੇ ਕੈਪਟਨ ਨਹੀਂ ਸੀ ਇਕੱਲਾ ਕੈਪਟਨ ਨੂੰ ਅਸੀਂ ਕਹੀਏ ਕੈਪਟਨ ਨੇ ਗੁਟਕਾ ਸਾਹਿਬ ਫੜਿਆ ਚਿਹਰਾ ਕਿਹਦਾ ਸੀ ਕਾਂਗਰਸ ਦਾ ਕਾਂਗਰਸ ਪਾਰਟੀ ਦਾ ਸੋ ਇਸ ਕਰਕੇ ਕਾਂਗਰਸ ਪਾਰਟੀ ਰਿਸਪੋਂਸੀਬਲ ਹੈ ਉਹਦੀ ਦੋਸ਼ੀ ਕਾਂਗਰਸ ਪਾਰਟੀ ਹੈ ਸੋ ਇਸ ਕਰਕੇ ਇਹ ਜਿੰਨੀਆਂ ਵੀ ਦੋਸ਼ੀ ਪਾਰਟੀਆਂ ਨੇ ਚਾਹੇ ਉਹ ਪਹਿਲਾਂ ਅਕਾਲੀ ਦਲ ਰਿਹਾ ਚਾਹੇ BJP ਰਹੀ ਇਹ ਜਿੰਨੇ ਵੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਨੂੰ ਹੁਣ ਤੱਕ ਲੁੱਟਿਆ ਅਤੇ ਕੁੱਟਿਆ ਇਹੀ ਤਾਂ ਕੱਢਣੇ ਨੇ ਬਾਹਰ ਮੈਂ ਕੱਲ੍ਹ ਇੱਕ ਸੁਣਿਆ ਬਿਆਨ ਬਿਰਸਾ ਸਿੰਘ ਬਲਟੋਆ ਬੋਲ ਰਿਹਾ ਸੀ ਬੜੀ ਸ਼ਬਦਾਵਲੀ ਗਲਤ ਬੋਲ ਰਿਹਾ ਸੀ ਕਿ ਉੱਥੇ ਪੈਸਾ ਆਇਆ ਸਟੇਜ 'ਤੇ ਭਈ ਉਹਦਾ ਕਿਸਾਨਾਂ ਨੂੰ ਹੁਣ ਗਮੂਰ ਹੋ ਗਿਆ ਇਹ ਲੜਨਗੇ ਜੀ ਇਹ ਵਰਤਣਗੇ ਅਤੇ ਜਦ ਕਿ ਉੱਥੇ 1-1 ਰੁਪਏ ਦਾ ਹਿਸਾਬ ਦੇ ਦਿੱਤਾ ਮੈਂ ਉਹ ਤੁਹਾਡੇ ਮਿੱਤਰ ਰਾਹੀਂ ਮੈਸੇਜ ਦੇਣਾ ਚਾਹੁੰਦਾ ਉਹਨੂੰ ਵੀ ਬਿਰਸਾ ਸਿੰਘ ਬਲਟੋਆ ਅਸੀਂ ਸਮਝ ਕੇ ਬਣੇ ਹਾਂ ਕਿ ਤੁਸੀਂ ਸਾਡੇ 'ਤੇ ਗੰਦ ਪਾਉਣਾ ਹੈ ਅਸੀਂ ਗੰਦ 'ਚ ਵੜ ਕੇ ਗੰਦ ਸਾਫ਼ ਕਰਨ ਆਏ ਹਾਂ ਤੁਹਾਡੇ ਵਰਗੇ ਗੰਦੇ ਲੋਕਾਂ ਨੂੰ ਵਿੱਚੋਂ ਕੱਢ ਕੇ ਜਾਣਾ ਸਾਫ਼ ਕਰਕੇ ਪੰਜਾਬ 'ਚੋਂ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ ਹੈ ਪੰਜਾਬ ਨੂੰ ਇੱਕ ਅੱਛੇ ਟੀਚੇ 'ਤੇ ਲੈ ਕੇ ਜਾਣਾ ਤੁਹਾਡਾ ਗੰਦ ਅਸੀਂ ਸਵਾਰਾਂਗੇ ਹੁਣ 5 ਰਾਜਾਂ ਵਿੱਚ ਆ ਰਹੀਆਂ ਵਿਧਾਨ ਸਭਾ ਚੋਣਾਂ ਆਖਰੀ ਸਵਾਲ ਆ ਮੇਰਾ ਅੱਛੇ ਦਿਨ ਆਊਗੇ ਜੀ ਵੈਸੇ ਵਾਹਿਗੁਰੂ ਕਿਰਪਾ ਕਰੇ ਪੰਜਾਬ ਦੇ ਵਿੱਚ ਪੰਜਾਬ ਦੇ ਭਰਾਵਾਂ ਨੂੰ ਭੈਣਾਂ ਨੂੰ ਸਾਰੇ ਹਰ ਵਰਗ ਨੂੰ ਅਪੀਲ ਕਰਦੇ ਹਾਂ ਸੱਚੇ ਲੋਕ ਅੱਗੇ ਲਿਆਓ ਅਤੇ ਫਿਰ ਪੰਜਾਬ ਦੇ ਜ਼ਰੂਰ ਦਿਨ ਬਦਲਣਗੇ ਪੰਜਾਬ ਦੇ ਦਿਨ ਬਦਲਣ ਦੀ
पूरी असी कोशिश करांगे। असी पहला कोशिश करांगे रेवेन्यू कितों जनरेट होना है। असी इन्हों जे रेत माफिया शराब माफिया सारे बंद करांगे। जिथों पैसा आना जिहड़ा इन्हां दे एमएलए घर मंत्रियों के घर बढ़ रहा हज़ारा ही करोड़ रुपया वह सारा रेवेन्यू जनरेट करांगे। फिर पंजाब का कर्जा भी उतरेगा तो पंजाब की नौजवानी बाहर भी नहीं जाना पेगा, इत्थे रोज़गार पैदा करांगे। कदों हुण मीटिंग हो रही थोड़ी जी सिलेक्शन संबंधित? नैक्सट मीटिंग साड़ी मेरे ख्याल 30-31 होएगी। मनजीत सिंह राय सन साडे नाल भारतीय किसान यूनियन दुआबा के प्रेजिडेंट, और हालांकि उन्हां दी अपनी पार्टी जिहड़ी इनडायरैक्टली सपोर्ट कर रही है जिहड़ी किसान जथेबंदियां ने फैसला लिया है, पर उन्होंने कहा है कि खास तौर पर बेहद जरूरी है पंजाब के लोगों नूं जेकर किसानी जां होर मुद्दे सुरक्षित रखने ने तां इन्हां चोणां दे विच किसान जथेबंदियां नूं भरपूर हंगारा दिता जाए। मनजीत जी साडे नाल आए, तुसीं गल्लबात बहुत बहुत धन्यवाद। थोड़ा बहुत बहुत धन्यवाद वीर जी, तुसी सानू लोगों के सामने लेके जाने हो। तो मैं समझदा कि जिहड़ा मीडिया एक चौथा स्तंभ है तो जिहड़ा सच विखाउणा वह जरूरी है। कुछ मीडिया जिहड़ा वह केवल राजनीतिक पार्टियां के हत्थां च विकिया होया। सो मैं बेनती करांगा कि जिहड़ा मीडिया सच विखाउंदा है वाहिगुरू कृपा करे।